ਵਿਕਟੋਰੀਆ 'ਚ ਅੱਜ ਸ਼ਾਮ ਤੋਂ ਬਾਅਦ ਕੋਵਿਡ-19 ਦੇ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ। ਵਿਕਟੋਰੀਆ ਦੇ ਵਿੱਚ ਜਿੱਥੇ ਅੱਜ ਸ਼ਾਮ ਤੋਂ ਬਾਅਦ ਹੋਸਪਿਟੈਲਿਟੀ ਵੈਨਿਊਸ ਤੇ ਡਾਂਸ ਫਲੋਰ ਓਪਨ ਹੋ ਜਾਣਗੇ, ਉੱਥੇ ਹੀ ਰਿਟੇਲ ਆਊਟਲੈਟਸ, ਸਕੂਲ ਤੇ ਵਰਕਪਲੇਸਿਸ ਦੇ ਉੱਤੇ ਹੁਣ QR ਕੋਡ ਸਕੈਨ ਕਰਨਾ ਵੀ ਜ਼ਰੂਰੀ ਨਹੀਂ ਹੋਵੇਗਾ। ਪਰ ਦੱਸਿਆ ਜਾ ਰਿਹਾ ਹੈ ਕਿ ਇਨਡੋਰ ਮਾਸਕ ਰੂਲ ਅਜੇ ਕੁਝ ਸਮੇਂ ਦੇ ਲਈ ਲਾਗੂ ਰਹਿਣਗੇ ਤੇ ਇਸ ਸੰਬੰਧੀ ਐਲਾਨ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਵੇਗਾ। ਸਕੂਲਾਂ ਦੇ ਵਿੱਚ ਜਿੱਥੇ ਰੈਡ ਟੈਸਟਿੰਗ ਲਗਾਤਾਰ ਜਾਰੀ ਰਹੇਗੀ, ਉੱਥੇ ਹੀ ਵਿਕਟੋਰੀਆ ਦੇ ਸਕੂਲਾਂ ਦੇ ਵਿੱਚ 60,000 ਤੋਂ ਵੱਧ ਹੋਰ ਏਅਰ ਪਿਊਰੀਫਾਇਰਸ ਪ੍ਰੋਵਾਈਡ ਕਰਵਾਏ ਜਾਣਗੇ, ਜਿਸ ਦੇ ਚਲਦੇ ਸਕੂਲਾਂ ਦੇ ਵਿੱਚ ਏਅਰ ਪਿਊਰੀਫਾਇਰਸ ਦੀ ਗਿਣਤੀ 1,25,000 ਦੇ ਕਰੀਬ ਹੋ ਜਾਵੇਗੀ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਸਕੂਲਾਂ ਤੇ ਅਰਲੀ ਚਾਈਲਡਹੁੱਡ ਸੈਂਟਰਸ ਦੇ ਸਟਾਫ ਦੇ ਲਈ ਆਪਣੀ ਬੂਸਟਰ ਡੋਜ਼ ਲੈਣਾ ਲਾਜ਼ਮੀ ਹੋਵੇਗਾ ਤੇ ਇਸ ਦੇ ਲਈ ਉਹਨਾਂ ਨੂੰ 25 ਫਰਵਰੀ ਤੱਕ ਦਾ ਸਮਾਂ ਦਿੱਤਾ ਗਿਆ ਹੈ। ਵਿਕਟੋਰੀਆ ਦੇ ਵਿੱਚ ਆਉਣ ਵਾਲੇ ਹੁਣ ਇੰਟਰਨੈਸ਼ਨਲ ਵਿਜ਼ਟਰ ਤੇ ਏਅਰ ਕਰਿਊ ਦੇ ਲਈ ਹੋਟਲ ਕੁਆਰੰਟੀਨ ਸਮਾਂ 14 ਦਿਨ ਤੋਂ ਘਟਾ ਕੇ 7 ਦਿਨ ਦਾ ਹੋ ਜਾਵੇਗਾ। ਇਸ ਦੇ ਨਾਲ ਹੀ ਹੋਸਪਿਟੈਲਿਟੀ ਵੈਨਿਊਜ਼ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਡਾਂਸ ਫਲੋਰਸ ਤੇ ਹੋਸਪਿਟੈਲਿਟੀ ਵੈਨਿਊਜ਼ ਓਪਨ ਹੋ ਜਾਣਗੇ, ਉੱਥੇ ਹੀ ਹੁਣ ਇਹਨਾਂ ਜਗ੍ਹਾਵਾਂ ਦੇ ਉੱਤੇ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ QR ਕੋਡ ਸਕੈਨ ਕਰਨਾ ਜ਼ਰੂਰੀ ਨਹੀਂ ਹੋਵੇਗਾ। ਹਾਲਾਂਕਿ ਇਹ ਕੋਡਸ ਰੈਸਟੋਰੈਂਟ ਤੇ ਐਂਟਰਟੇਨਮੈਂਟ ਵੈਨਿਊਜ਼ ਦੇ ਉੱਤੇ ਲਾਜ਼ਮੀ ਰਹਿਣਗੇ ਤੇ ਉੱਥੇ ਸਕੈਨ ਕਰਨਾ ਜ਼ਰੂਰੀ ਹੋਵੇਗਾ। ਇਸ ਦੇ ਨਾਲ ਹੀ ਸਰਕਾਰ ਦੇ ਬੁਲਾਰਿਆਂ ਨੇ ਦੱਸਿਆ ਹੈ ਕਿ ਹੋਰ ਐਲਾਨਾਂ ਸੰਬੰਧੀ ਜਾਣਕਾਰੀਆਂ ਆਉਣ ਵਾਲੇ ਸਮੇਂ 'ਚ ਦਿੱਤੀਆਂ ਜਾਣਗੀਆਂ। ਦੱਸ ਦਈਏ ਕਿ ਨਵੇਂ ਨਿਯਮ ਅੱਜ ਵਿਕਟੋਰੀਆ ਦੇ ਵਿੱਚ ਸ਼ਾਮ 6 ਵਜੇ ਤੋਂ ਲਾਗੂ ਹੋਣਗੇ ਤੇ ਆਉਣ ਵਾਲੇ ਸਮੇਂ 'ਚ ਅਗਲੇ ਆਦੇਸ਼ਾਂ ਤੱਕ ਜਾਰੀ ਰਹਿਣਗੇ। ਵਿਕਟੋਰੀਆ 'ਚ ਅੱਜ ਸ਼ਾਮ ਤੋਂ ਬਾਅਦ ਕੋਵਿਡ-19 ਦੇ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ। ਵਿਕਟੋਰੀਆ ਦੇ ਵਿੱਚ ਜਿੱਥੇ ਅੱਜ ਸ਼ਾਮ ਤੋਂ ਬਾਅਦ ਹੋਸਪਿਟੈਲਿਟੀ ਵੈਨਿਊਜ਼ ਤੇ ਡਾਂਸ ਫਲੋਰ ਓਪਨ ਹੋ ਜਾਣਗੇ, ਉੱਥੇ ਹੀ ਰਿਟੇਲ ਆਊਟਲੈਟਸ, ਸਕੂਲ ਤੇ ਵਰਕਪਲੇਸਿਸ ਦੇ ਉੱਤੇ ਹੁਣ QR ਕੋਡ ਸਕੈਨ ਕਰਨਾ ਵੀ ਜ਼ਰੂਰੀ ਨਹੀਂ ਹੋਵੇਗਾ। ਪਰ ਦੱਸਿਆ ਜਾ ਰਿਹਾ ਹੈ ਕਿ ਇਨਡੋਰ ਮਾਸਕ ਰੂਲ ਅਜੇ ਕੁਝ ਸਮੇਂ ਦੇ ਲਈ ਲਾਗੂ ਰਹਿਣਗੇ ਤੇ ਇਸ ਸੰਬੰਧੀ ਐਲਾਨ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਵੇਗਾ। ਸਕੂਲਾਂ ਦੇ ਵਿੱਚ ਜਿੱਥੇ ਰੈਡ ਟੈਸਟਿੰਗ ਲਗਾਤਾਰ ਜਾਰੀ ਰਹੇਗੀ, ਉੱਥੇ ਹੀ ਵਿਕਟੋਰੀਆ ਦੇ ਸਕੂਲਾਂ ਦੇ ਵਿੱਚ 60,000 ਤੋਂ ਵੱਧ ਹੋਰ ਏਅਰ ਪਿਊਰੀਫਾਇਰਸ ਪ੍ਰੋਵਾਈਡ ਕਰਵਾਏ ਜਾਣਗੇ, ਜਿਸ ਦੇ ਚਲਦੇ ਸਕੂਲਾਂ ਦੇ ਵਿੱਚ ਏਅਰ ਪਿਊਰੀਫਾਇਰਸ ਦੀ ਗਿਣਤੀ 1,25,000 ਦੇ ਕਰੀਬ ਹੋ ਜਾਵੇਗੀ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਸਕੂਲਾਂ ਤੇ ਅਰਲੀ ਚਾਈਲਡਹੁੱਡ ਸੈਂਟਰਸ ਦੇ ਸਟਾਫ ਦੇ ਲਈ ਆਪਣੀ ਬੂਸਟਰ ਡੋਜ਼ ਲੈਣਾ ਲਾਜ਼ਮੀ ਹੋਵੇਗਾ ਤੇ ਇਸ ਦੇ ਲਈ ਉਹਨਾਂ ਨੂੰ 25 ਫਰਵਰੀ ਤੱਕ ਦਾ ਸਮਾਂ ਦਿੱਤਾ ਗਿਆ ਹੈ। ਵਿਕਟੋਰੀਆ ਦੇ ਵਿੱਚ ਆਉਣ ਵਾਲੇ ਹੁਣ ਇੰਟਰਨੈਸ਼ਨਲ ਵਿਜ਼ਟਰ ਤੇ ਏਅਰ ਕਰਿਊ ਦੇ ਲਈ ਹੋਟਲ ਕੁਆਰੰਟੀਨ ਸਮਾਂ 14 ਦਿਨ ਤੋਂ ਘਟਾ ਕੇ 7 ਦਿਨ ਦਾ ਹੋ ਜਾਵੇਗਾ। ਇਸ ਦੇ ਨਾਲ ਹੀ ਹੋਸਪਿਟੈਲਿਟੀ ਵੈਨਿਊਜ਼ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਡਾਂਸ ਫਲੋਰਸ ਤੇ ਹੋਸਪਿਟੈਲਿਟੀ ਵੈਨਿਊਜ਼ ਓਪਨ ਹੋ ਜਾਣਗੇ, ਉੱਥੇ ਹੀ ਹੁਣ ਇਹਨਾਂ ਜਗ੍ਹਾਵਾਂ ਦੇ ਉੱਤੇ ਜਾਣ ਵਾਲੇ ਕਿਸੇ ਵੀ ਵਿਅਕਤੀ ਨੂੰ QR ਕੋਡ ਸਕੈਨ ਕਰਨਾ ਜ਼ਰੂਰੀ ਨਹੀਂ ਹੋਵੇਗਾ। ਹਾਲਾਂਕਿ ਇਹ ਕੋਡਸ ਰੈਸਟੋਰੈਂਟ ਤੇ ਐਂਟਰਟੇਨਮੈਂਟ ਵੈਨਿਊਜ਼ ਦੇ ਉੱਤੇ ਲਾਜ਼ਮੀ ਰਹਿਣਗੇ ਤੇ ਉੱਥੇ ਸਕੈਨ ਕਰਨਾ ਜ਼ਰੂਰੀ ਹੋਵੇਗਾ। ਇਸ ਦੇ ਨਾਲ ਹੀ ਸਰਕਾਰ ਦੇ ਬੁਲਾਰਿਆਂ ਨੇ ਦੱਸਿਆ ਹੈ ਕਿ ਹੋਰ ਐਲਾਨਾਂ ਸੰਬੰਧੀ ਜਾਣਕਾਰੀਆਂ ਆਉਣ ਵਾਲੇ ਸਮੇਂ 'ਚ ਦਿੱਤੀਆਂ ਜਾਣਗੀਆਂ। ਦੱਸ ਦਈਏ ਕਿ ਨਵੇਂ ਨਿਯਮ ਅੱਜ ਵਿਕਟੋਰੀਆ ਦੇ ਵਿੱਚ ਸ਼ਾਮ 6 ਵਜੇ ਤੋਂ ਲਾਗੂ ਹੋਣਗੇ ਤੇ ਆਉਣ ਵਾਲੇ ਸਮੇਂ 'ਚ ਅਗਲੇ ਆਦੇਸ਼ਾਂ ਤੱਕ ਜਾਰੀ ਰਹਿਣਗੇ।